ਤੁਸੀਂ ਮੈਨੂੰ ਅਨਾਥ ਬਣਾਉਣਾ ਚਾਹੁੰਦੇ ਹੋ? ਮੈਂ ਤੈਨੂੰ ਸੱਚੇ ਪਿਓ ਤੋਂ ਵੀ ਵੱਧ ਪਿਆਰ ਕਰੂੰਗਾ। ਜੀ ਇਹ ਮੇਰੇ ਭੂਆ ਜੀ ਨੇ। ਫਿਰ ਮੈਂ ਤੈਨੂੰ ਸੱਚੇ ਫੁੱਫੜ ਤੋਂ ਵੀ ਵੱਧ ਪਿਆਰ ਕਰੂੰਗਾ। ਸਾਰੀ ਉਮਰ ਤੈਨੂੰ ਜੁੱਤੀਆਂ ਦੀ ਘਾਟ ਨਹੀਂ ਹੋਣ ਦਿੰਦਾ। ਕੀ ਮਤਲਬ? ਮਤਲਬ ਤੈਨੂੰ ਬੂਟਾਂ ਦੀ ਘਾਟ ਨਹੀਂ ਹੋਣ ਦਿੰਦਾ। ਵਧੀਆ ਜੁੱਤੀਆਂ ਦਾ ਕਾਰੋਬਾਰ ਆ ਨਾ ਆਪਣਾ। ਪਾਸੀ ਜੀ ਮੈਂ ਤੁਹਾਨੂੰ ਸਮਾਰਟਫੋਨ ਦੇਣ ਦੀ ਕੋਸ਼ਿਸ਼ ਕਰ ਰਹੀ ਹਾਂ ਤੇ ਤੁਸੀਂ ਆ ਲੈਂਡਲਾਈਨ ਦੇ ਚੱਕਰਾਂ 'ਚ ਪਈ ਜਾਂਦੇ ਹੋ। ਜਿਹਨੂੰ ਐਪਲ ਮਿਲ ਜੇ ਉਹਨੂੰ ਸਮਾਰਟਫੋਨ ਦੀ ਕੀ ਲੋੜ ਹੈ? ਤੁਸੀਂ ਰਿੰਪੀ ਨੂੰ ਐਪਲ ਕਿਹਾ? ਹੋਰ ਕੀ ਕਹਾਂ ਸੁੱਖੀ। ਜੇ ਰਿੰਪੀ ਦਾ ਰਿਸ਼ਤਾ ਪਾਸੀ ਨਾਲ ਹੋ ਗਿਆ ਨਾ ਤਾਂ ਤੇਰਾ ਫਾਇਦਾ ਹੋ ਜਾਣਾ। ਘੱਟੋ ਘੱਟ ਤੇਰਾ ਘਰ ਵਾਲਾ ਤਾਂ ਇਹਦੇ ਚੱਕਰ ਤੋਂ ਬਚ ਜੂਗਾ। ਪਾਸੀ ਜੀ ਮੈਨੂੰ ਇਹ ਰਿਸ਼ਤਾ ਮਨਜ਼ੂਰ ਹੈ। ਕਿਹੜਾ? ਮੈਂ ਤੁਹਾਡਾ ਵਿਆਹ ਰਿੰਪੀ ਜੀ ਨਾਲ ਕਰਾਉਂਗੀ। ਕਿਉਂ, ਤੁਸੀਂ ਮੈਰਿਜ ਬਿਊਰੋ ਖੋਲੇ? ਮੇਰੇ ਚ ਕਮੀ ਕੀ ਹੈ? ਮੈਂ ਤੁਹਾਨੂੰ ਮਹਾਰਾਣੀ ਬਣਾ ਕੇ ਰੱਖੂ। ਸੈਂਡਲਾਂ ਦਾ ਜਿਹੜਾ ਵੀ ਬ੍ਰਾਂਡ ਤੁਹਾਨੂੰ ਪਸੰਦ ਹੋਊ ਮੈਂ ਅਗਲੇ ਦਿਨ ਉਹਦੀ ਫਸਟ ਕਾਪੀ ਤੁਹਾਡੇ ਪੈਰਾਂ 'ਚ ਪਾ ਦੂੰ। ਦੇਖਿਆ ਰਿੰਪੀ ਜੀ, ਪਾਸੀ ਜੀ ਤੁਹਾਨੂੰ ਕਿੰਨਾ ਪਿਆਰ ਕਰਦੇ ਨੇ। ਦੇਖੋ ਜੀ, ਮੈਂ ਇਹ ਵਿਆਹ ਨਹੀਂ ਕਰਾ ਸਕਦੀ। ਕਿਉਂ? ਕਿਉਂਕਿ ਮੈਂ ਕਿਸੇ ਹੋਰ ਨੂੰ ਪਿਆਰ ਕਰਦੀ ਹਾਂ। ਨੋ ਪ੍ਰੋਬਲਮ, ਤੁਸੀਂ ਪਿਆਰ ਜਿਹਨੂੰ ਮਰਜ਼ੀ ਕਰੋ ਪਰ ਵਿਆਹ ਮੇਰੇ ਨਾਲ ਹੀ ਕਰਿਓ। ਕਹਿ ਜੀ ਬੌਂਗੀ ਗੱਲ ਕਰ ਰਹੇ ਹੋ ਤੁਸੀਂ? ਉਹ ਜਿਹੜੀ ਜ਼ਮੀਨ ਦੀ ਰਜਿਸਟਰੀ ਕਿਸੇ ਹੋਰ ਦੇ ਨਾਂ ਹੋਏ ਉੱਥੇ ਆਪਣੀ ਬਿਲਡਿੰਗ ਕਿਵੇਂ ਖੜੀ ਕਰ ਲਓਗੇ ਤੁਸੀਂ? ਜਿਸ ਜਗ੍ਹਾ ਦੀ ਰਜਿਸਟਰੀ ਐਕਸਪਾਇਰ ਹੋ ਗਈ ਹੋਵੇ ਉੱਥੇ ਬਿਲਡਿੰਗ ਬਣਾਈ ਜਾ ਸਕਦੀ ਹੈ। ਜ਼ਰੂਰ ਬਣਵਾਉਂਗਾ, ਮੈਂ ਅਕਬਰ ਦੀ ਤਰ੍ਹਾਂ ਆਪਣੀ ਮੁਮਤਾਜ਼ ਲਈ ਤਾਜ ਮਹਿਲ ਜ਼ਰੂਰ ਬਣਵਾਉਂਗਾ। ਹਜ਼ੂਰੇ ਆਲਾ, ਤਾਜ ਮਹਿਲ ਸ਼ਾਹਜਹਾਂ ਨੇ ਬਣਾਇਆ ਸੀ, ਅਕਬਰ ਨੇ ਨਹੀਂ। ਮੇਰੇ ਐਕਸ ਸਾਲਾ ਸਾਹਿਬ, ਕਿਉਂ ਸਾਡੀ ਕੈਮਿਸਟਰੀ 'ਚ ਆਪਣੀ ਹਿਸਟਰੀ ਵਾੜੀ ਜਾਂਦੇ ਹੋ? ਜੇ ਤੁਸੀਂ ਮੇਰੇ ਨਾਲ ਵਿਆਹ ਨਾ ਕਰਵਾਇਆ ਮੈਂ ਮਰ ਜੂੰਗਾ। ਪਾਸੀ ਵਿਲ ਬੀ ਡੈਡ, DAD ਡੈਡ। ਮੈਂ ਆਪਣੇ ਗਲੇ 'ਚ ਚਮੜਾ ਪਾ ਕੇ ਲਟਕ ਜੂੰਗਾ। ਪਰ ਲੋਕ ਤਾਂ ਰੱਸੀ ਪਾ ਕੇ ਲਟਕਦੇ ਆ। ਚਮੜਾ ਨਹੀਂ, ਕਿਉਂਕਿ ਮੇਰਾ ਚਮੜੇ ਦੇ ਬੂਟਾਂ ਦਾ ਬਿਜ਼ਨਸ ਹੈ। ਮੈਡਮ ਜੀ, ਮੈਂ ਰਿਕੁਐਸਟ ਕਰਦਾ ਕਿ ਤੁਸੀਂ ਆਪਣੇ ਬੱਚਿਆਂ ਨੂੰ ਉਹਨਾਂ ਦੇ ਪਿਤਾ ਦੀ ਚਿਤਾ ਜਲਾਉਣ ਦਾ ਹੱਕ ਦੇ ਦਿਓ। ਮੈਂ ਇਹਨਾਂ ਦੇ ਬੱਚਿਆਂ ਵਰ ਗਈ ਹਾਂ, ਮੈਂ ਤੁਹਾਡੀ ਇੱਛਾ ਪੂਰੀ ਕਰ ਦਾਂਗਾ। ਕੁਛ ਕਰਨਾ ਪੈਣਾ। ਠੀਕ ਹੈ ਪਾਸੀ ਜੀ, ਮੈਂ ਤੁਹਾਡੇ ਨਾਲ ਵਿਆਹ ਕਰਾਉਣ ਨੂੰ ਤਿਆਰ ਹਾਂ। ਰਿੰਪੀ ਦੁਖੀ ਨਾ ਹੋਵੋ ਜੀ, ਡੋਲੀ ਵਾਲੀ ਕਾਰ ਨੂੰ ਤਾਂ ਕਦ ਤੁਸੀਂ ਉਹ ਲਾਉਣਾ। ਪਰ ਪਾਸੀ ਜੀ, ਮੈਂ ਵਿਆਹ ਤੋਂ ਪਹਿਲੇ ਤੁਹਾਨੂੰ ਸਾਰੀ ਸੱਚਾਈ ਦੱਸ ਦੇਣਾ ਚਾਹੁੰਦੀ ਹਾਂ। ਕਿਹੜੀ ਸੱਚਾਈ? ਮੇਰੀਆਂ ਦੋਨੋਂ ਕਿਡਨੀਆਂ ਖਰਾਬ ਨੇ। ਭੂਆ ਜੀ, ਤੁਹਾਡੀਆਂ ਕਿਡਨੀਆਂ ਖਰਾਬ ਨੇ? ਤੁਸੀਂ ਮੈਨੂੰ ਦੱਸਿਆ ਨਹੀਂ। ਰਿੰਪੀ ਘੱਟੋ ਘੱਟ ਮੈਨੂੰ ਦੱਸ ਤਾਂ ਦਿੰਦੀ ਕਿ ਤੇਰੀਆਂ ਕਿਡਨੀਆਂ ਖਰਾਬ ਨੇ। ਕਿਉਂ, ਤੁਸੀਂ ਕਿਡਨੀ ਦੇ ਸਰਜਨ ਹੋ? ਭੂਆ ਜੀ, ਜੇ ਦੱਸਣੇ ਲੱਗੇ ਤਾਂ ਪੂਰੀ ਸੱਚਾਈ ਦੱਸ ਦੋ। ਹਾਂ ਹਾਂ, ਟੈਲ ਮੀ ਦ ਟਰੁੱਥ, TOOTH ਟਰੁੱਥ। ਭੂਆ ਜੀ ਨੂੰ ਪਾਗਲਪਨ ਦੇ ਦੌਰੇ ਵੀ ਪੈਂਦੇ ਨੇ। ਕੀ? ਹਾਂ, ਉਸ ਟਾਈਮ ਇਹਨਾਂ ਦੇ ਜੋ ਵੀ ਸਾਹਮਣੇ ਆਉਂਦਾ ਉਹਨੂੰ ਵੱਢ ਲੈਂਦੇ ਆ। ਵੱਢ ਲੈਂਦੇ ਨੇ? ਹਾਂ, ਇਹਨਾਂ ਨੂੰ ਹਲਕੇ ਹੋਏ ਕੁੱਤੇ ਨੇ ਜੋ ਵੱਢਿਆ ਸੀ। ਤੁਸੀਂ ਘਬਰਾਓ ਨਾ, ਹੁਣ ਮੈਂ ਵੱਢਣਾ ਛੱਡਤਾ। ਸ਼ੁਕਰ ਹੈ, ਤੁਸੀਂ ਵਿਆਹ ਤੋਂ ਪਹਿਲਾਂ ਠੀਕ ਹੋ ਗਏ। ਹੁਣ ਨਾ ਮੈਂ ਚੱਕ ਕੇ ਸਾਹਮਣੇ ਵਾਲੇ ਦੇ ਢਿੱਡ 'ਚ ਬੋਲ ਦਿੰਦੀ ਹਾਂ।